14 ਤੋਂ ਵੀ ਵੱਧ ਮੁਲਕਾਂ ਦੇ ਗੋਰੇ ਮਹਾਰਾਜਾ ਰਣਜੀਤ ਸਿੰਘ ਦੇ ਖਾਲਸਾ ਰਾਜ ਵਿੱਚ ਨੌਕਰੀ ਕਰਦੇ ਸਨ। ਉਹਨਾਂ ਵਿੱਚੋਂ ਅਮਰੀਕਾ ਵੀ ਸ਼ਾਮਲ ਹੈ। ਅੱਜ ਜਿੱਥੇ ਪੰਜਾਬੀਆਂ ਦੀ ਬਹੁ ਗਿਣਤੀ ਆਪਣਾ ਸਭ ਕੁਝ ਵੇਚ ਵੱਟ ਕੇ ਪੁੱਜਣਾ ਚਾਹੁੰਦੀ ਹੈ। ਸਤਿ ਸ਼੍ਰੀ ਅਕਾਲ, ਮੈਂ ਗੁਰਦੀਪ ਕੌਰ ਗਰੇਵਾਲ, ਪ੍ਰੋਗਰਾਮ ਸਿਰਨਾਵਾਂ 'ਚ ਤੁਹਾਡਾ ਸਵਾਗਤ ਹੈ। जो नेपोलियन की फौज हार गई तो उसके बहुत सारे जरनैल पंजाब वाल तुर पे। पता क्यों? खालसा राज विच नौकरी करन लई। उन्होंने पता लगा सी कि दुनिया विच सब तो वध तनखा जे किते दित्ती जा रही है तो वह महाराजा रणजीत सिंह का खालसा राज है। यूरोप दे विच तां इह कहा जांदा सी कि जिसनू पंजाब विच नौकरी मिल जाए उस तो वडभागा कोई नहीं। फ्रांस के राजे लुईस फिलिप्स ने महाराजा रणजीत सिंह नू चिट्ठी लिखी कि तुसी जिस तरह साडे देश दे बंदियां ते अपनी दरिया दिली दा मीह वरा रहे हो उस लई असी तुहाडे शुक्रगुजार हाँ। उस समय लाहौर के शाही किले के सामने वह नज़ारा वेखण वाला हुंदा सी जदों लोग फ्रांसीसी, अंग्रेज, रूसी, जर्मन, इटालीयन, स्काच, आयरिश, ग्रीक, हंगेरियन, स्पैनिश, पुर्तगाली आदि पहराव्यां वाले फौजियों नूं वेखदे ते उन्हां दीआं बोलियां नूं सुणदे सन। उस समय 100 दे लगभग गोरे खालसा राज विच नौकरी करदे सन। सब तो पहला बंदा जिहड़ा खालसा फौज विच शामिल होया वह इटली का जनरल वेंतुरा सी। ये फ्रांस के राजे नेपोलियन का जरनैल सी। ये रूस विरुद्ध लड़िया ते जिहड़े नेपोलियन नाल जान बचा के फ्रांस पुजे सन ये उन्हां विचों एक सी। नेपोलियन की वाटरलू की लड़ाई विच हार तो बाद फौज टुट गई अते ये बेकामा हो गया। नौकरी की भाल विच ये अपने साथी एलार्ड नाल इटली तो तुर्की अते फिर ईरान पुजा। उत्थे कोई काम ना मिलन करके ये अफगानिस्तान चो हुंदे हुए 1822 नूं पिशावर पुज गए। 10 मार्च नूं ये शादरे पुज गए अते इन्हां ने महाराजे दे मुंशी रामदास राही जो कि अंग्रेजी अते फ्रांसीसी दोवें बोलियां जाणदा सी महाराजे नाल गलबात कीती। इन्हां ने बेनती कीती कि वह बेरोजगार ने ते महाराजे की सोभा सुन के उत्थे आए ने, उन्हां नूं नौकरी दित्ती जावे। महाराजे नाल मुढले सवाल जवाब तो बाद ये वापस अपने डेरे आ गए। फिर 1 अप्रैल 1822 नूं इन्हां ने अपने डेरे आ के महाराजा रणजीत सिंह नूं चिट्ठी लिखी कि हजूर दे दरबार विच आ के असी जो जलौ डिठा है वह उस तो भी किते वध के है जिस दी धुम यूरोप विच पई हुई है। हजूर हुण दासां ते कृपा करके फरमान जारी कर देण तां कि सेवकां दी चिंता निवृत्त हो जाए। महाराजे ने अपने वजीरां नाल विचार चर्चा तो बाद इन्हां सामने कुछ शर्तां रखियां। इन्हां विच कहा गया कि यह सदा खालसा राज नूं समर्पित रहणगे, दाड़ा सुचा रखना पवेगा, गऊ मास वरतन की मनाही होवेगी, तंबाकू की वरतों का त्याग करना पवेगा। उन्होंने ये भी कहा गया कि पंजाबी सीखनी लाजमी होवेगी। इन्हां दोवां नूं 5-5 हज़ार रुपए महीना तनखाह दिती गई। 1825 वेंतुरा ने आर्मीनिया की एक ईसाई तीवी नाल लाहौर विच कैथोलिक मर्यादा अनुसार विआह करवा लिया। 1823 नौशहरे की लड़ाई तो 1834 की पिशावर की चढ़ाई समय इसने सरदार हरी सिंह नलुए नाल जंग विच हिस्सा लिया। इसने महाराजा रणजीत सिंह तो 1835 दो साल की छुट्टी मंगी जो कि मंजूर कर ली गई। यह दो साल यूरोप रहा अते जदों इसनों महाराजे की बीमारी का पता लगा तो यह वापस परत आया। 1841 वेंतुरा नूं पता लगा कि इसनों मुड़ पिशावर भेजा जाएगा। यह उस तो इन्ना डरिया कि इसने नौकरी तो अस्तीफा दे दिता। महाराजा शेर सिंह ने इसका अस्तीफा मंजूर ना किया। इस उपरंत यह रातों रात खालसा राज के इलाके चो निकल के लुधियाने पुज गया। इसने अपना समान हाथी घोड़े आदि 80 हज़ार रुपए में अंग्रेज सरकार नूं वेच दिते। कुछ समा यह शिमला रहा अते उस उपरंत 1845 नूं कलकत्ते तो जहाज़ चढ़ के फ्रांस जा पुजा। जिस तीवी नाल 1825 वेंतुरा का विआह होया सी उस नाल इसकी बनी नहीं अते ए उसनू जांदा होया लुधियाने ही छड़ गया। वह बहुत ही गरीबी की हालत विच 10 जुलाई 1873 नू 70 साल की उम्र विच मर गई। उसनू लुधियाने के कब्रस्तान विच दफनाया गया। इसी तरह इटली का जरनैल आविताबील भी नेपोलियन की फौज का भोग पैण तो बाद नौकरी की भाल विच ईरान पुजा ते इसने कुछ समा मुहम्मद अली मिर्जा की फौज विच नौकरी की। उत्थे इसने सुदागरां तो खालसा राज की महिमा बारे अते वेंतुरा होरां नूं दित्ती जांदी बहुत वड्डी तनखाह बारे सुनिया सी। ये अपने साथी कोट नाल पंजाब पुज गया।
ਆਵਿਤਾਬੀਲ ਨੂੰ ਸ਼ੁਰੂ ਵਿੱਚ 700 ਰੁਪਏ ਮਹੀਨਾ ਤਨਖਾਹ 'ਤੇ ਰੱਖਿਆ ਗਿਆ ਅਤੇ ਬਾਅਦ ਵਿੱਚ ਇਸ ਦੀ ਤਨਖਾਹ 1200 ਰੁਪਏ ਕਰ ਦਿੱਤੀ ਗਈ। ਪਰ ਪਿਸ਼ਾਵਰ ਦੀ ਗਵਰਨਰੀ ਸਮੇਂ ਇਸ ਦੇ ਮਾੜੇ ਵਰਤਾਅ ਕਾਰਨ ਖਾਲਸਾ ਫੌਜ ਇਸ ਦੇ ਖਿਲਾਫ਼ ਹੋ ਗਈ। ਇਸ ਨੇ 1842 ਵਿੱਚ ਕਾਬਲ 'ਚ ਲੜ ਰਹੀ ਅੰਗਰੇਜ਼ ਫੌਜ ਦੇ ਪਿਸ਼ਾਵਰ 'ਚ ਠਹਿਰੇ ਫੌਜੀਆਂ ਨੂੰ 10 ਲੱਖ ਰੁਪਇਆ ਕਰਜ਼ਾ ਦੇ ਕੇ ਵਿਲਾਇਤ ਵਿੱਚ ਆਪਣੇ ਨਾਂ ਦੀਆਂ ਹੁੰਡੀਆਂ ਲਿਖਵਾ ਲਈਆਂ ਸਨ। 12 ਅਪ੍ਰੈਲ 1843 ਨੂੰ ਇਸ ਨੂੰ ਮਹਾਰਾਜਾ ਸ਼ੇਰ ਸਿੰਘ ਨੇ ਲਾਹੌਰ ਬੁਲਾ ਲਿਆ। 12 ਸਤੰਬਰ 1843 ਨੂੰ ਮਹਾਰਾਜਾ ਸ਼ੇਰ ਸਿੰਘ ਦੇ ਕਤਲ ਤੋਂ ਬਾਅਦ ਆਵਿਤਾਬੀਲ ਲਾਹੌਰ ਤੋਂ ਨਿਕਲ ਕੇ ਸ਼ਿਮਲੇ ਜਾ ਪੁੱਜਾ। ਫਿਰ ਉਹ ਪੈਰਿਸ ਗਿਆ ਅਤੇ ਉੱਥੋਂ ਉਹ 17 ਅਗਸਤ 1845 ਨੂੰ ਲੰਡਨ ਪੁੱਜਾ। ਇਸਨੇ ਡਿਊਕ ਆਫ ਵਲਿੰਗਟਨ ਨਾਲ ਮੁਲਾਕਾਤ ਕੀਤੀ। ਇਹ ਪਿਸ਼ਾਵਰ 'ਚ ਰਹਿੰਦਾ ਹੋਇਆ ਅੰਗਰੇਜ਼ਾਂ ਨੂੰ ਅਫਗਾਨਿਸਤਾਨ ਦੀਆਂ ਖੁਫੀਆ ਖਬਰਾਂ ਵੀ ਭੇਜਦਾ ਰਿਹਾ। 18 ਮਾਰਚ 1850 ਨੂੰ ਫਰਾਂਸ ਵਿੱਚ ਇਸ ਦੀ ਮੌਤ ਹੋ ਗਈ। ਇਸੇ ਤਰ੍ਹਾਂ ਫਰਾਂਸ ਦਾ ਰਹਿਣ ਵਾਲਾ ਐਲੋਡ, ਜਿਹੜਾ ਕਿ ਵਿੰਤਰਾ ਨਾਲ ਆਇਆ ਸੀ, ਉਹ ਨੈਪੋਲੀਅਨ ਦੀ ਫੌਜ ਟੁੱਟਣ ਤੋਂ ਬਾਅਦ ਅਮਰੀਕਾ ਜਾਣਾ ਚਾਹੁੰਦਾ ਸੀ, ਪਰ ਉਸਨੂੰ ਵਿੰਤਰਾ ਟੱਕਰ ਗਿਆ ਅਤੇ ਉਹ ਖਾਲਸਾ ਰਾਜ ਵਿੱਚ ਪੁੱਜੇ। ਪਹਿਲਾਂ ਇਹ ਈਰਾਨ ਆਏ ਅਤੇ ਉੱਥੇ ਇਹਨਾਂ ਨੂੰ ਰੂਸੀ ਵਜ਼ੀਰ ਐਮ ਵਿਜਾਰਵਿਥ ਮਿਲਿਆ ਅਤੇ ਉਸਨੇ ਇਹਨਾਂ ਨੂੰ ਕਿਹਾ ਕਿ ਕਿਤੇ ਸਮਾਂ ਖਰਾਬ ਕਰਨ ਦੀ ਲੋੜ ਨਹੀਂ, ਸਿੱਧੇ ਖਾਲਸਾ ਰਾਜ ਜਾਓ ਅਤੇ ਮਨ ਮੰਗੀਆਂ ਤਨਖਾਹਾਂ ਪ੍ਰਾਪਤ ਕਰੋ। ਐਲੋਡ ਨੂੰ ਖਾਲਸਾ ਫੌਜ ਦੀ ਸਿਖਲਾਈ ਦਾ ਕੰਮ ਸੌਂਪਿਆ ਗਿਆ। ਉਹਨਾਂ ਦਿਨਾਂ ਵਿੱਚ ਫਰਾਂਸ ਦਾ ਸੈਲਾਨੀ ਜੋਕੋਮੌਂਟ ਪੰਜਾਬ ਆਇਆ। ਉਸਨੇ ਜਿਹੜੀਆਂ ਚਿੱਠੀਆਂ ਲਾਹੌਰ ਤੋਂ ਫਰਾਂਸ ਭੇਜੀਆਂ ਉਹਨਾਂ ਵਿੱਚ ਐਲੋਡ ਅਤੇ ਵਿੰਤਰਾ ਬਾਰੇ ਲਿਖਦਾ ਕਿ ਮਹਾਰਾਜਾ ਇਹਨਾਂ 'ਤੇ ਰੁਪਈਆਂ ਦੀ ਵਰਖਾ ਕਰਕੇ ਇਹਨਾਂ ਨੂੰ ਨਿਹਾਲ ਕਰ ਰਿਹਾ। ਇਸ ਸਮੇਂ ਦੌਰਾਨ ਐਲੋਡ ਨੂੰ ਕੁਝ ਸਦਮੇ ਵੀ ਹੋਏ। ਇਸਨੇ ਚੰਬੇ ਦੀ ਇੱਕ ਤੀਵੀਂ ਨਾਲ ਵਿਆਹ ਕਰਵਾਇਆ ਸੀ, ਜਿਸ ਤੋਂ ਇੱਕ ਕੁੜੀ ਮੈਰੀ ਚਾਰਲਟ ਪੈਦਾ ਹੋਈ। ਉਸਦੀ 5 ਅਪ੍ਰੈਲ 1827 ਨੂੰ ਮੌਤ ਹੋ ਗਈ। ਇਸ ਕੁੜੀ ਨੂੰ ਐਲੋਡ ਦੀ ਕੋਠੀ ਦੇ ਬਾਗ ਵਿੱਚ ਦਫਨਾਇਆ ਗਿਆ। ਇਸ ਬਾਗ ਨੂੰ ਲਾਹੌਰ ਵਿੱਚ ਅੱਜ ਵੀ ਕੁੜੀ ਬਾਗ ਦੇ ਨਾਂ ਨਾਲ ਜਾਣਿਆ ਜਾਂਦਾ। ਐਲੋਡ ਲਈ ਦੂਜੀ ਸੱਟ ਖਾਲਸਾ ਰਾਜ ਦੀ ਨੌਕਰੀ ਤੋਂ ਬਚਾਇਆ 8 ਲੱਖ ਰੁਪਈਆ ਸੀ, ਜਿਸ ਨੂੰ ਉਸਨੇ ਪਾਲਮੇਰਜ਼ ਬੈਂਕ ਕਲਕੱਤਾ ਵਿੱਚ ਜਮ੍ਹਾਂ ਕਰਵਾਇਆ ਸੀ। ਇਹ ਬੈਂਕ 1830 ਵਿੱਚ ਦਿਵਾਲੀਆ ਹੋ ਗਿਆ। ਇਸ ਉਪਰੰਤ ਇਹ ਲੰਮੀ ਛੁੱਟੀ 'ਤੇ ਆਪਣੇ ਦੇਸ਼ ਗਿਆ। ਉੱਥੋਂ ਵਾਪਸੀ 'ਤੇ ਇਸਨੇ ਫਾਰਸੀ ਦੇ ਸਿਆਣੇ ਕਵੀ ਤੋਂ ਆਪਣੇ ਮਨ ਦੀ ਭਾਵਨਾ ਅਨੁਸਾਰ ਖਾਲਸਾ ਰਾਜ ਦੀ ਉਸਤਤ 'ਚ ਸ਼ੇਰ ਤਿਆਰ ਕਰਵਾਏ। ਉਹਨਾਂ ਸ਼ੇਰਾਂ 'ਚ ਇਸਨੇ ਕਿਹਾ ਕਿ ਮੇਰਾ ਅੰਤ ਸਮਾਂ ਖਾਲਸਾ ਰਾਜ 'ਚ ਲਾਹੌਰ ਹੋਵੇ ਅਤੇ ਮੇਰਾ ਵਿਵਾਨ ਲਾਹੌਰ ਦੀ ਅਨਾਰਕਲੀ ਬਾਜ਼ਾਰ 'ਚੋਂ ਲੰਘੇ। ਦਿਲਚਸਪ ਗੱਲ ਇਹ ਹੈ ਕਿ ਇਹ 1839 'ਚ ਪਿਸ਼ਾਵਰ ਵਿਖੇ ਚੜ੍ਹਾਈ ਕਰ ਗਿਆ ਅਤੇ ਇਸਨੂੰ ਇਸਦੀ ਇੱਛਾ ਅਨੁਸਾਰ ਇਸਦੀ ਕੁੜੀ ਦੇ ਨਾਲ ਹੀ ਲਾਹੌਰ 'ਚ ਦਫਨਾਇਆ ਗਿਆ। ਇਸਦਾ ਵਿਵਾਨ ਅਨਾਰਕਲੀ 'ਚੋਂ ਸ਼ਾਹੀ ਧੂਮਧਾਮ ਨਾਲ ਨਿਕਲਿਆ। ਇਸ ਤਰ੍ਹਾਂ ਦਾ ਦਿਲਚਸਪ ਕਿੱਸਾ ਡੁਬੇਗਨਨ ਦਾ ਹੈ। ਜਨਰਲ ਵੈਂਤੁਰਾ ਨੇ ਭਾਰਤ ਦੀ ਯਾਤਰਾ ਲਈ 1834 ਵਿੱਚ 3 ਮਹੀਨੇ ਦੀ ਛੁੱਟੀ ਲਈ। ਜਦੋਂ ਮੇਰਠ ਪੁੱਜਾ ਤਾਂ ਉਸਨੂੰ ਉੱਥੇ ਡੁਬੇਗਨਨ ਮਿਲਿਆ। ਵੈਂਤੁਰਾ ਨੇ ਆਪਣੀ ਸਾਲੀ ਦਾ ਵਿਆਹ ਉਸ ਨਾਲ ਕਰ ਦਿੱਤਾ। 1836 ਵਿੱਚ ਉਹ ਵੈਂਤੁਰਾ ਦੀ ਸਿਫਾਰਿਸ਼ 'ਤੇ ਖਾਲਸਾ ਫੌਜ ਵਿੱਚ ਭਰਤੀ ਹੋ ਗਿਆ। ਇੱਕ ਸਾਲ ਬਾਅਦ ਇਸਨੇ ਨੌਕਰੀ ਛੱਡ ਦਿੱਤੀ। ਇਸਨੇ ਲਾਹੌਰ ਵਿੱਚ ਸੁਦਾਗਰੀ ਦੀ ਦੁਕਾਨ ਖੋਲ੍ਹ ਲਈ। ਉਹ ਕਸ਼ਮੀਰ ਦੀਆਂ ਸ਼ਾਲਾਂ ਅਤੇ ਹੋਰ ਦਸਤਕਾਰੀ ਫਰਾਂਸ ਭੇਜਦਾ। ਉੱਥੋਂ ਬੂਟ, ਦੂਰਬੀਨਾਂ ਆਦਿ ਮੰਗਵਾ ਕੇ ਲਾਹੌਰ 'ਚ ਵੇਚਦਾ। ਮਹਾਰਾਜਾ ਸ਼ੇਰ ਸਿੰਘ ਦੀ ਮੌਤ ਤੋਂ ਬਾਅਦ ਇਸਨੇ ਕਲਕੱਤਾ ਜਾ ਕੇ ਦੁਕਾਨ ਖੋਲ੍ਹ ਲਈ, ਪਰ ਉੱਥੇ ਕੰਮ ਨਾ ਚੱਲਿਆ ਅਤੇ ਇਸਨੇ ਮੁੜ ਲੁਧਿਆਣੇ ਆ ਕੇ ਦੁਕਾਨ ਖੋਲ੍ਹੀ। ਇਸੇ ਤਰ੍ਹਾਂ ਅਮਰੀਕੀ ਗੋਰਾ ਗਾਰਡਨਰ 1831 ਤੋਂ 1844 ਤੱਕ ਨੌਕਰ ਰਿਹਾ ਅਤੇ ਇਸਨੂੰ 500 ਰੁਪਏ ਮਹੀਨਾ ਤਨਖਾਹ ਮਿਲਦੀ ਸੀ। ਇਹ ਡੋਗਰਿਆਂ ਵੱਲੋਂ ਖਾਲਸਾ ਰਾਜ ਨੂੰ ਤਬਾਹ ਕਰਨ ਦੀਆਂ ਸਾਰੀਆਂ ਚਾਲਾਂ ਦਾ ਅੱਖੀ ਡਿੱਠਾ ਗਵਾਹ ਵੀ ਸੀ। 8 ਜਨਵਰੀ 1841 ਨੂੰ ਜਦੋਂ ਮਹਾਰਾਜਾ ਸ਼ੇਰ ਸਿੰਘ ਨੇ ਕਿਲ੍ਹੇ 'ਤੇ ਚੜ੍ਹਾਈ ਕੀਤੀ ਤਾਂ ਇਹ ਗੁਲਾਬ ਸਿੰਘ ਡੋਗਰੇ ਵੱਲੋਂ ਮਹਾਰਾਜੇ ਵਿਰੁੱਧ ਲੜਿਆ। ਇਹਨਾਂ 'ਚੋਂ ਬਹੁਤੇ ਖਾਲਸਾ ਰਾਜ ਦਾ ਲੂਣ ਖਾ ਕੇ ਹਰਾਮ ਵੀ ਕਰਦੇ ਰਹੇ। ਇਸ ਤਰ੍ਹਾਂ ਦਾ ਇੱਕ ਗੋਰਾ ਕਿਨਾਰਾ ਸੀ। ਸਿੱਖਾਂ ਅਤੇ ਅੰਗਰੇਜ਼ਾਂ ਦੀ ਪਹਿਲੀ ਲੜਾਈ ਤੋਂ ਬਾਅਦ ਵੀ ਅੰਗਰੇਜ਼ਾਂ ਨੇ ਇਸ ਨੂੰ ਖਾਲਸਾ ਫੌਜ ਵਿੱਚ ਰਹਿਣ ਦੀ ਇਜਾਜ਼ਤ ਦੇ ਦਿੱਤੀ। ਇਸਦਾ ਅੰਗਰੇਜ਼ ਕਪਤਾਨ ਐਬਟ ਨਾਲ ਗੂੜਾ ਮੇਲ ਸੀ। 6 ਜੁਲਾਈ 1848 ਨੂੰ ਸਰਦਾਰ ਚਤਰ ਸਿੰਘ ਨੇ ਇਸ ਨੂੰ ਹੁਕਮ ਦਿੱਤਾ ਕਿ ਉਹ ਆਪਣਾ ਤੋਪਖਾਨਾ ਬਾਹਰਲੇ ਮੈਦਾਨ ਵਿੱਚ ਪਰੇਡ ਲਈ ਲਿਆਵੇ, ਪਰ ਇਸਨੇ ਕਪਤਾਨ ਐਬਟ ਦੀ ਪ੍ਰਵਾਨਗੀ ਤੋਂ ਬਿਨਾਂ ਆਉਣ ਤੋਂ ਜਵਾਬ ਦੇ ਦਿੱਤਾ। ਇਸ ਹੁਕਮ ਅਦੂਲੀ ਤੋਂ ਇਸ ਦੇ ਆਪਣੇ ਤੋਪਖਾਨੇ ਦੇ ਜਵਾਨਾਂ ਨੇ ਇਸ 'ਤੇ ਹਮਲਾ ਕਰਕੇ ਇਹਦੇ ਟੁਕੜੇ ਟੁਕੜੇ ਕਰ ਦਿੱਤੇ। ਹੰਗਰੀ ਦਾ ਰਹਿਣ ਵਾਲਾ ਡਾਕਟਰ ਮਾਰਟਨ 1795 ਵਿੱਚ ਜੰਮਿਆ ਅਤੇ 1815 ਵਿੱਚ ਯੂਰਪ ਦੀ ਸੈਰ ਕਰਦਾ ਹੋਇਆ ਬਗਦਾਦ ਪੁੱਜਾ। ਉਸਨੇ ਜਦੋਂ ਉੱਥੇ ਖਾਲਸਾ ਰਾਜ ਦੀ ਮਹਿਮਾ ਸੁਣੀ ਤਾਂ ਉਹ ਲਾਹੌਰ ਪੁੱਜਣ ਲਈ ਬਹਿਬਲ ਹੋ ਉੱਠਿਆ। ਇਸ ਸਫ਼ਰ ਦੀਆਂ ਲੰਮੀਆਂ ਪੈੜਾਂ ਕਰਦਾ ਹੋਇਆ ਮਾਰਚ 1829 ਵਿੱਚ ਲਾਹੌਰ ਪੁੱਜ ਗਿਆ। ਮਹਾਰਾਜੇ ਦੀ ਮੌਤ ਤੋਂ ਬਾਅਦ ਇਹ ਡੋਗਰਿਆਂ ਦੇ ਧੜੇ ਵਿੱਚ ਸ਼ਾਮਲ ਹੋ ਗਿਆ। ਜਿਸ ਦਿਨ 15 ਸਤੰਬਰ 1843 ਨੂੰ ਅਜੀਤ ਸਿੰਘ ਸੰਧਾਵਾਲੀਏ ਨੇ ਧੋਖੇ ਨਾਲ ਮਹਾਰਾਜਾ ਸ਼ੇਰ ਸਿੰਘ ਨੂੰ ਕਤਲ ਕੀਤਾ ਤਾਂ ਇਹ ਉਸ ਸਮੇਂ ਬਾਰਾਂਦਰੀ ਵਿੱਚ ਮੌਜੂਦ ਸੀ। ਇਸੇ ਤਰ੍ਹਾਂ ਪਰਸ਼ੀਅਨ, ਆਸਟਰੀਅਨ, ਅੰਗਰੇਜ਼, ਆਇਰਿਸ਼, ਸਕਾਚ,
रूसी स्पैनिश करिंदे खालसा राज दीयां वडियाईयां नाल निहाल हुंदे।